ਹਾਂਜੀ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਅਤੇ ਵੱਧ ਤੋਂ ਵੱਧ ਚੈਨਲ ਦੀ ਸਪੋਰਟ ਕਰਿਆ ਜੀ, ਲਾਈਕ ਜ਼ਰੂਰ ਕਰ ਦਿਓ। ਅਤੇ ਤੁਸੀਂ ਵੀ ਆਪਣਾ ਟਰੈਕਟਰ ਸੇਲ ਕਰਾਉਣਾ ਚਾਹੁੰਦੇ ਹੋ ਤਾਂ ਮੇਰਾ ਵਟਸਐਪ ਨੰਬਰ ਜਿਹੜਾ ਉਹ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਜੀ। ਤੁਸੀਂ ਉਹ 'ਤੇ 5 ਤੋਂ 7 ਫੋਟੋਆਂ ਜਾਂ ਵੀਡੀਓ ਬਣਾ ਕੇ 2 ਮਿੰਟਾਂ ਦੀ ਭੇਜ ਸਕਦੇ ਹੋ। ਤਾਂ ਐਂਡੋਫਾਰਮ ਅਤੇ ਮੈਸੀ ਜੀ ਫਾਰਮ ਟਰੈਕ 60 HMT 35Y, ਠੀਕ ਹੈ ਜੀ। ਇਹਨਾਂ ਟਰੈਕਟਰਾਂ ਦਾ ਤੁਸੀਂ ਰੇਟ ਦੇਖੋ ਜੀ, ਅਤੇ ਤੁਸੀਂ ਮੈਨੂੰ ਕਮੈਂਟ ਬਾਕਸ ਦੇ ਵਿੱਚ ਮੈਸੇਜ ਕਰ ਸਕਦੇ ਹੋ ਜੇ ਤੁਸੀਂ ਕਿਸੇ ਟਰੈਕਟਰ ਦਾ ਜਿਹੜਾ ਉਹ ਰੇਟ ਤੁਸੀਂ ਦੇਖਣਾ ਚਾਹੁੰਦੇ ਹੋ ਘਰ ਬੈਠੇ। ਤਾਂ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਵੀਡੀਓ ਦੇਖਣ ਦੇ ਲਈ।